ਦੇਖੋ ਜਿਹੜਾ ਅੱਜ ਦਾ ਧਰਨਾ ਅਸੀਂ ਦਿੱਤਾ ਹੈ, ਅੱਜ ਆਜੋ ਰਾਹੁਲ, ਅੱਜ ਤੋਂ 2 ਦਿਨ ਪਹਿਲਾਂ ਅਸੀਂ ਇੱਕ ਰਿਟਨ ਕੰਪਲੇਂਟ ਕੀਤੀ ਸੀ, ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ। ਕੋਈ ਵੀ ਵਿਅਕਤੀ ਕਿਤੇ ਵੀ ਕਤਲ ਹੋ ਜਾਂਦਾ ਹੈ, ਉਹਦੀ ਕੰਪਲੇਂਟ ਦੇ ਸਕਦਾ ਹੈ। ਕਾਂਗਰਸ ਪਾਰਟੀ ਦਾ ਮੈਂ ਪ੍ਰਧਾਨ ਹੈ ਔਰ ਨੌਜਵਾਨ ਦੀ ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ ਹੈ। ਮੈਂ ਰਿਟਨ ਕੰਪਲੇਂਟ ਦਿੱਤੀ, ਇਹ ਰਿਟਨ ਕੰਪਲੇਂਟ ਹੈ ਮੇਰੇ ਸਾਈਨਾਂ ਦੇ ਥੱਲੇ, ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਈ ਅਰਜ਼ੀ ਹੈ, ਦਿਸ ਇਜ਼ ਅ ਰਿਟਨ ਕੰਪਲੇਂਟ। ਔਰ ਇਹਦੇ 'ਤੇ ਮੈਂ ਲਿਖਿਆ ਕਿ ਇਹਦੇ 'ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਿਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਿਸ ਸਟੇਟ ਉੱਤਰ ਪ੍ਰਦੇਸ਼ 2012 ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ FIR ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ 5,000 ਤਾਂ ਪੁਲਿਸ ਮੁਲਾਜ਼ਮ ਹੈ, 15,000-20,000 ਉੱਥੇ ਕਿਸਾਨ ਬੈਠਾ ਹੈ, ਬੰਦਾ ਕੌਣ ਮਾਰ ਗਿਆ ਇਸ ਹਾੜ ਦੇ ਵਿੱਚ ਆ ਕੇ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ FIR ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੂਰੀਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ ਹਰਿਆਣਾ ਦੀ, ਉਹ ਯਾਰ ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਅੱਜ ਅਸੀਂ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? SSP ਸਾਹਿਬ, ਮੈਂ ਕੰਪਲੇਂਟ ਦਿੱਤੀ ਸੀ, ਤੁਹਾਨੂੰ ਵਟਸਐਪ ਵੀ ਕੀਤੀ ਸੀ ਅੱਜ ਤੋਂ ਠੀਕ 2 ਦਿਨ ਪਹਿਲਾਂ ਜੀ, ਅਤੇ ਹੁਣ ਵੀ ਮੈਂ ਉਹ ਕੰਪਲੇਂਟ ਲੈ ਕੇ ਕੱਲ੍ਹ ਗੋਲਡੀ ਜੀ ਦੇ ਕੇ ਗਏ ਤੁਹਾਨੂੰ ਕੰਪਲੇਂਟ ਜੀ ਤੁਹਾਡੇ ਆਫਿਸ 'ਚ, ਹਾਂ, ਅਤੇ ਹੁਣ ਵੀ ਉਹ ਕੰਪਲੇਂਟ ਲੈ ਕੇ ਆਏ ਹਾਂ ਜੀ। ਅਸੀਂ ਇਹ ਚਾਹੁੰਦੇ ਹਾਂ ਜੀ, ਜਿਨ੍ਹਾਂ ਨੇ ਕਤਲ ਕੀਤਾ, ਕਿਸੇ ਨੇ ਤਾਂ ਕਤਲ ਕੀਤਾ ਹੀ ਹੈ ਨਾ ਜੀ, ਗੋਲੀ ਤਾਂ ਚੱਲੀ ਹੈ, ਉੱਥੇ ਤੁਹਾਡੇ ਪੁਲਿਸ ਮੁਲਾਜ਼ਮ ਵੀ, ਉੱਥੇ ਹਰਿਆਣਾ ਦੀ 5,000 ਪੁਲਿਸ ਫੋਰਸ ਹੈ, ਕਤਲ ਕੌਣ ਕਰ ਗਿਆ ਜੀ? ਉਹ ਸਾਡਾ ਮੋਰਲ ਜਿਹੜੀ ਹੈ ਉਹ ਰਾਈਟ ਬਣਦਾ ਹੈ। ਇਹ ਲਲਿਤਾ ਕੁਮਾਰੀ ਵਰਸਿਸ ਸਟੇਟ ਉੱਤਰ ਪ੍ਰਦੇਸ਼ ਵੀ ਇਸ ਤਰ੍ਹਾਂ ਦਾ ਕੇਸ ਸੀ, ਉਹ ਸੁਪਰੀਮ ਕੋਰਟ ਦੀਆਂ ਹਦਾਇਤਾਂ 'ਤੇ ਪਰਚਾ ਦਰਜ ਹੋਇਆ ਸੀ, ਮੈਂ ਉਹਦਾ ਵੇਰਵਾ ਵੀ ਪਾਇਆ ਕੰਪਲੇਂਟ ਦੇ ਵਿੱਚ। ਸੋ ਪਲੀਜ਼, ਸਾਡੀ ਇਹ ਬੇਨਤੀ ਹੈ ਵੀ ਆਹ ਕੰਪਲੇਂਟ ਸਾਡੇ ਕੋਲ ਲੈਣ ਵਾਸਤੇ ਡਿਪਟੀ ਸਾਹਿਬ ਆਏ ਹੈ, ਮਨੋਜ ਜੀ ਤੁਸੀਂ ਤਾਂ ਅਵੇਲੇਬਲ ਨਹੀਂ ਹੈ, ਸਿੰਗਲਾ ਸਾਹਿਬ ਵੀ ਇੱਥੇ ਖੜ੍ਹੇ ਹੈ। ਸੋ ਮੇਰੀ ਇਹ ਬੇਨਤੀ ਹੈ ਕਿ ਇਹ ਸਾਡੀ ਮੰਗ ਹੈ ਜੀ, ਇਹ ਪਰਚਾ ਦਰਜ ਕਰ ਲਓ ਜੀ। ਹਾਂ, ਇਹ ਜ਼ਰੂਰੀ ਹੈ ਸਰਤਾਜ ਜੀ, ਤੁਸੀਂ ਦੇਖੋ ਪੰਜਾਬੀ ਹੋ, ਪੰਜਾਬ ਨੂੰ ਪਿਆਰ ਕਰਦੇ ਹੋ, ਔਰ ਇਹ ਬਹੁਤ ਸਰਾਸਰ ਧੱਕਾ ਹੈ। ਉਹ ਲੰਘਦੀਆਂ ਇੱਥੇ, ਉਹ ਵਿਚਾਰੀਆਂ ਮੁੰਡੇ ਦੀ ਭੈਣ ਵੀ ਇੱਥੇ ਆ ਗਈ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ ਕਿ ਇਹਦੇ 'ਤੇ ਜ਼ਰੂਰ ਗੌਰ ਫਰਮਾਓ, ਇਹ ਸਰਾਸਰ ਧੱਕਾ ਹੈ ਜੀ। ਔਰ ਤੁਹਾਡੇ ਹੁੰਦਿਆਂ ਇਹ ਸਾਰੀ ਉਮਰ ਲੋਕ ਯਾਦ ਰੱਖਣਗੇ ਵੀ SSP ਸੰਗਰੂਰ ਸਰਤਾਜ ਨੇ ਪੰਜਾਬ ਦੇ ਪੁੱਤਾਂ ਦੀ ਰਾਖੀ ਰੱਖੀ। ਚਲੋ ਮੈਂ ਇਹ ਦਿੰਦਾ ਜੀ, ਇੱਕ ਮਿੰਟ ਸਿੰਗਲਾ ਸਾਹਿਬ ਨਾਲ ਵੀ ਇੱਕ ਸੈਕਿੰਡ ਗੱਲ ਕਰੇ। ਹੈਲੋ, ਹੈ ਸਰਤਾਜ ਜੀ, ਹਾਓ ਯੂ? ਆਈ ਐਮ ਫਾਈਨ। ਅੱਛਾ, ਬਸ ਮੈਂ ਇਹ ਜੋ ਪ੍ਰਧਾਨ ਜੀ ਨੇ ਕਿਹਾ, ਆਈਡੀਆ ਇਜ਼ ਯਾਰ ਕਿ ਆਪਾਂ ਤਾਂ ਪੰਜਾਬ ਦੇ ਵਸਨੀਕ ਹੈ ਅਤੇ ਪੰਜਾਬ ਦੇ ਕਿਸਾਨਾਂ ਦੀ ਪ੍ਰੋਟੈਕਸ਼ਨ ਕਰਨਾ ਵੀ ਆਪਣੀ ਜ਼ਿੰਮੇਵਾਰੀ ਬਣ ਜਾਂਦੀ ਹੈ, ਐਂਡ ਇਟ ਵਿਲ ਬੀ ਵੈਰੀ ਅਪਰੋਪਰੀਏਟ ਇਫ ਦਿਸ FIR ਇਜ ਰਜਿਸਟਰਡ ਐਟ ਦਾ ਅਰਲੀਐਸਟ, ਐਟ ਲੀਸਟ ਇਟ ਵਿਲ ਸੈਂਡ ਅ ਵੈਰੀ ਗੁੱਡ ਸਿਗਨਲ ਨਾ ਇਨ ਦਾ ਹੋਲ ਕੰਟਰੀ। ਅਤੇ ਤੁਸੀਂ ਯੂ ਐਂਡ ਯੂ ਆਲਰੇਡੀ ਨੋ ਆਪਣਾ ਖਨੌਰੀ ਬਾਰਡਰ ਆਪਣੇ ਜ਼ਿਲ੍ਹੇ 'ਚ ਪੈਂਦਾ, ਦੈਨ ਯੂ ਹੈਵ ਸ਼ੰਭੂ ਬਾਰਡਰ ਜਿੱਥੇ ਇੰਨੇ ਦਿਨਾਂ ਤੋਂ ਤਸ਼ੱਦਤ ਹੋ ਰਹੀ ਹੈ ਯਾਰ। ਤੋ ਇਸ ਕਰਕੇ ਆਈ ਥਿੰਕ ਯੂ ਮਸਟ ਸਪੀਕ ਟੂ ਯੋਰ ਯੂ ਨੋ DGP ਐਂਡ ਦਾ ਚੀਫ ਮਿਨਿਸਟਰ ਐਂਡ ਗੈਟ ਦਿਸ ਕੇਸ ਰਜਿਸਟਰਡ ਸੋ ਦੈਟ ਦੇਰ ਇਜ਼ ਸਮ ਕਾਇੰਡ ਆਫ ਰਿਲੀਫ ਟੂ ਦਾ ਫੈਮਿਲੀ ਐਂਡ ਟੂ ਦਾ ਪੀਪਲ ਆਫ ਪੰਜਾਬ, ਐਂਡ ਦੇ ਸ਼ੁੱਡ ਬਿਲੀਵ ਇਨ ਦੀ ਗਵਰਨਮੈਂਟ। ਥੈਂਕ ਯੂ, ਥੈਂਕ ਯੂ ਸੋ ਮਚ, ਬਹੁਤ ਤੁਹਾਡਾ ਧੰਨਵਾਦ, ਥੈਂਕ ਯੂ।
ਸੋ ਮੈਂ ਕਰਦਾ ਜੀ ਇੱਕ ਮਿੰਟ, ਮੈਂ ਗੱਲ ਕਰਦਾ, ਮੈਂ ਗੱਲ ਕਰ ਰਿਹਾ ਸੀ ਉਹ ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ ਹੈ? ਅਸੀਂ ਦਿੱਲੀ ਚਲੇ ਜਾਈਏ ਤਾਂ ਕੋਈ ਪੰਜਾਬੀ ਮਰ ਜਾਏ ਤਾਂ ਕੀ ਪਰਚਾ ਨਹੀਂ ਦਰਜ ਹੋਊਗਾ? ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ 'ਤੇ ਚਲਾਈ ਗਈ ਅਤੇ ਜੀਂਦ ਐੱਸ ਪੀ ਦੇ ਕਹਿਣ 'ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ ਔਰ ਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ 'ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ, ਉਹਦੇ ਸ਼ਰੇ 12 ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਹੇ ਆ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਅਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ, ਇੱਕ ਦਿਨ ਨਹੀਂ, ਰੋਜ਼ ਮਰ ਰਿਹਾ ਸ਼ੁਭਕਰਨ, ਉਹਦੀ ਭੈਣ ਆਈ ਸੀ, ਹੁਣ ਤੁਸੀਂ ਦੇਖਿਆ ਹੋਣਾ, ਰੋਜ਼ ਮਰ ਰਿਹਾ ਕਿਉਂਕਿ ਹਜੇ ਅੰਤਿਮ ਸੰਸਕਾਰ ਹੀ ਨਹੀਂ ਹੋਇਆ। ਸੋ ਸਾਡੀ ਮੰਗ ਹੈ ਕਿ ਪਰਚਾ ਦਰਜ ਕਰਨ, ਕੁੱਤਾ ਮਰ ਜੇ ਨਾ ਕੁੱਤਾ, ਉਹਦਾ ਮੁਕੱਦਮਾ ਦਰਜ ਹੋ ਜਾਂਦਾ ਹੈ। ਤੁਹਾਡੀ ਕਾਰ ਥੱਲੇ ਕਿਸੇ ਦਾ ਪਾਲਤੂ ਕੁੱਤਾ ਆ ਗਿਆ ਤਾਂ ਉਹ ਕੰਪਲੇਂਟ ਦੇ ਕੇ ਤੁਹਾਡੇ ਲਈ FIR ਦਰਜ ਕਰਾ ਦਿੰਦਾ, ਅਤੇ ਬੰਦਾ ਮਰੇ ਦਾ ਪਰਚਾ ਨਹੀਂ ਯਾਰ, ਲੋੜਾ ਨਹੀਂ ਆ ਗਿਆ। ਇੰਝ ਲੱਗਦਾ ਕਿ ਪੰਜਾਬ ਸਰਕਾਰ ਨੇ ਬਿਲਕੁਲ, ਮੁੱਖ ਮੰਤਰੀ ਪੰਜਾਬ ਨੇ ਗੋਡੇ ਟੇਕਤੇ ਆ ਹਿੰਦੁਸਤਾਨ। ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ। ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ 'ਤੇ ਅਸੀਂ ਲੜਾਈ ਲੜਦੇ ਰਵਾਂਗੇ। ਸੁਨੀਲ ਜਾਖੜ ਨੇ ਜਦੋਂ ਕਾਂਗਰਸ ਸੀ ਉਦੋਂ ਕਿਸਾਨੀ ਨੀਤੀ ਨਾ ਕਰੋ, ਕਿਸਾਨ ਦਾ ਪੁੱਤ ਹੈ, 67 ਸਾਲ ਦੀ ਉਮਰ ਤੱਕ, 64 ਸਾਲ ਦੀ ਉਮਰ ਤੱਕ ਕਾਂਗਰਸ ਪਾਰਟੀ 'ਚ ਰਿਹਾ, ਕਿਸਾਨਾਂ ਦੀ ਗੱਲ ਕਰਦਾ ਰਿਹਾ, ਅੱਜ ਡਰ ਲੱਗੇ ਰਹੇ ਨਰਿੰਦਰ ਮੋਦੀ 'ਚੋਂ, ਕੁਰਸੀ ਤੋਂ ਛੁੱਟੀ ਕਰ ਦੇਣਗੇ, ਇਹੋ ਜਿਹੇ ਪੰਜਾਬ ਦੇ ਲੋਕ ਹੈ। ਇਸੇ ਕਰਕੇ ਤਾਂ ਇਹ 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 ਸੱਤਾ ਸਰਕਾਰ ਤੋਂ ਲੋਕਾਂ ਨੇ ਲਾਂਭੇ ਕਰਤੇ ਇਹ ਲੋਕ। ਅਸੀਂ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਹੀ ਦੱਸ ਦਿੰਦੀ, ਪੰਜਾਬ ਪੁਲਿਸ ਤੈਨਾਤ ਹੈ। ਹੁਣ ਮੁੱਖ SSP ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹੈ, ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ ਸ਼ੁਭਕਰਨ ਦੀ ਮੌਤ ਹੋਈ ਹੈ, ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਸਾਡਾ ਬੰਦਾ ਮਾਰਤਾ, ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਏ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ, 4 ਮਹੀਨੇ ਪੰਜਾਬ ਦੀਆਂ ਸੜਕਾਂ 'ਤੇ ਬੈਠੇ ਰਹੇ, ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ 'ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ, ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ, ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲ੍ਹੇ 'ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ, ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਅਸੀਂ ਖਾਲਿਸਤਾਨੀ ਨਹੀਂ, ਅਸੀਂ ਹਿੰਦੁਸਤਾਨੀ। ਸੀਐਮ ਵੱਲੋਂ ਇੱਕ ਗਰੁੱਪ ਕਰਨ ਮੁੜਦਾ ਹੋਵੇ ਰਾਜਾ ਵੜਿੰਗਾ ਆਪਦੀ ਨਿੱਜੀ ਜਾਇਦਾਦ ਤੋਂ 2 ਕਰੋੜ ਦੇ ਦੇਗਾ, ਮੋੜ ਕੇ ਵਿਖਾਓ, 1 ਕਰੋੜ ਰੁਪਇਆ ਕੀ ਰਹਾ ਹੈ? ਸੀਐਮ ਵੱਲੋਂ ਨਹੀਂ, ਪੰਜਾਬ ਸਰਕਾਰ ਦਾ, ਆਮ ਲੋਕਾਂ ਦਾ ਪੈਸਾ, ਜਿਹੜਾ ਇਹ ਪੈਸਾ ਹੁੰਦਾ, ਮੈਂ ਤੁਹਾਨੂੰ ਅੱਜ ਇਹ ਦੱਸ ਦਿਆਂ ਕਈ ਵਾਰੀ ਭੁਲੇਖਾ ਹੋ ਜਾਂਦਾ, ਇਹ ਪੈਸਾ ਤੁਹਾਡੀ ਬਿਜਲੀ ਦੇ ਬਿੱਲਾਂ 'ਚੋਂ ਇਕੱਠਾ ਕੀਤਾ, ਇਹ ਪੈਸਾ ਟੈਕਸ, ਰੋਡ ਟੈਕਸ ਰਜਿਸਟਰੀ ਕਰਦੇ ਆ ਉਹਨਾਂ 'ਚੋਂ, ਜਿਹੜਾ ਗੱਡੀਆਂ ਦਾ ਟੈਕਸ ਲੱਗਦਾ ਹੈ, ਐਕਸਾਈਜ਼ ਸ਼ਰਾਬ ਤੋਂ, ਇਹ ਉਹ ਸਾਰਾ ਪੈਸਾ ਇਕੱਠਾ ਹੁੰਦਾ, ਉਹਦਾ ਮਾਲਕ ਹੁੰਦਾ ਹੈ ਮੁੱਖ ਮੰਤਰੀ, ਜਿਹੜਾ ਵੀ ਬਣਜੇ, ਉਹ ਕਹਿੰਦਾ ਵੀ ਆਹ 1 ਕਰੋੜ ਰੁਪਇਆ ਕਿਸੇ ਨੇ ਜੇਬ 'ਚੋਂ ਦੱਸਣ ਕੀ ਦਿੱਤਾ। ਮੇਰੇ ਕਹਿਣ ਦਾ ਮਤਲਬ ਨੌਕਰੀ ਪਿਆ, ਇਹ ਕੋਈ ਆਸਾਨ ਨਹੀਂ ਹੈ, ਇਹ ਕੋਈ 1 ਕਰੋੜ ਰੁਪਇਆ ਦੇਣਾ ਇਹਦੇ ਨਾਲ ਭਰਵਾਈ ਨਹੀਂ ਹੈ। ਧੰਨਵਾਦ ਕਰਦਾ ਫਿਰ ਵੀ ਇਸ ਦੇ ਬਾਵਜੂਦ ਵੀ, ਧੰਨਵਾਦ, ਤੁਸੀਂ 1 ਕਰੋੜ ਰੁਪਇਆ ਦਿੱਤਾ, ਪਰਚਾ ਦਰਜ ਕਰੋ। ਗੱਲ ਆ ਤੁਹਾਡੇ ਜ਼ਿਲ੍ਹੇ ਦੇ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਦੋਗੇ। ਜੇਸੀਬੀ ਤੇ ਪਾਪਲਾਈਨ ਵੀ ਬਾਰਡਰਾਂ ਦੇ ਜਾਣ ਤੋਂ, ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਵੇਖੋ ਅਸੀਂ ਜੇਸੀਬੀਆਂ ਰੋਕ ਲਈਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ, ਆਹ ਚਿੱਠੀ ਕਰਤੀ ਜੀ ਲੀਗਲ ਤੁਹਾਡੇ ਸਾਹਮਣੇ ਕੱਢੀ ਹੈ ਪੰਜਾਬ ਦੇ ਡੀ ਜੀ ਪੀ ਨੇ, ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ ਸਰ। 5 ਦਿਨਾਂ ਤੋਂ ਲੋਕ ਸੜਕਾਂ 'ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ, ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ। ਹਰਸਿਮਰਤ ਕੌਰ ਬਾਦਲ ਗਿਆ, ਚਲੇ ਜਾਓ ਨਾ ਚਲੇ ਜਾਓ ਵਿਚਾਰੇ ਦਾ, ਪਰ ਸ਼ੁਭ ਕਰਨ ਦੀ ਲੜਾਈ ਲੜੋ। ਕੀ ਹਰਸਿਮਰਤ ਕੌਰ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੇ ਇਹ ਕਿਹਾ ਕਿ ਖੱਟਰ ਅਤੇ ਅਨਿਲ ਵਿੱਜ ਸ਼ੁਭ ਕਰਨ ਦੇ ਕਾਤਲ ਹੈ? ਕੀ ਇਹ ਕਿਹਾ ਕਿ ਅਸੀਂ ਨਰਿੰਦਰ ਮੋਦੀ ਦੀ ਇਸ ਕਾਰਵਾਈ ਦਾ ਵਿਰੋਧ ਕਰਦੇ ਹਾਂ, ਅਮਿਤ ਸ਼ਾਹ ਜੀ ਦਾ? ਅਗਰ ਇਹ ਕਿਹਾ ਤਾਂ ਹਮਦਰਦੀ ਹੈ, ਨਹੀਂ ਤਾਂ ਇਹ ਮਗਰਮੱਛ ਦੇ ਜਿਹੜੇ ਆਂਸੂ ਹੈ, ਅੰਦਰ ਸਮਝੌਤਾ ਹੋਇਆ ਪਿਆ, ਇਹ ਬੋਲਣਗੇ ਤਾਂ ਸਮਝੌਤਾ ਟੁੱਟ ਜਾਏਗਾ। ਇਹ ਦੇਖ ਰਹੇ ਹੈ ਵੀ ਕਦੋਂ ਚੋਣ ਜਾਬਤਾ ਲੱਗ ਜਾਏ ਅਤੇ ਕਦੋਂ ਸਮਝੌਤਾ ਕਰ ਲਈਏ, ਇਹ ਲੋਕਾਂ ਨੂੰ ਸਾਰੀ ਸਮਝ ਹੈ। ਵਿਧਾਨ ਸਭਾ ਸੈਸ਼ਨ ਵੀ ਸ਼ੁਰੂ ਹੋ ਗਿਆ, ਸੰਗਰੂਰ ਵਿੱਚ ਜਿਹੜਾ ਇਸ ਤਰ੍ਹਾਂ ਸ਼ੁਭਕਰਮ ਦਾ ਕਤਲ ਕੀਤਾ ਗਿਆ, ਕੋਈ ਵੀ ਮਾਮਲਾ ਨਹੀਂ? ਕੁਛ ਨਹੀਂ, ਸਾਰੀ ਕਾਂਗਰਸ ਪਾਰਟੀ ਜਿਸ ਤਰ੍ਹਾਂ ਅੱਜ ਸੰਗਰੂਰ 'ਚ ਧਰਨਾ ਲੱਗਿਆ, ਇਸੇ ਤਰੀਕੇ ਨਾਲ ਇਹ ਧਰਨੇ ਸਮੁੱਚੇ ਪੰਜਾਬ ਦੇ ਵਿੱਚ, ਔਰ ਫਿਰ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਕਿ ਵਿਧਾਨ ਸਭਾ ਦੇ ਘਰਾਓ ਤੱਕ ਚੱਲਣਗੇ, ਕਿਉਂਕਿ ਅਗਰ ਬਾਰਡਰ ਦੇ ਉੱਪਰ ਇੱਕ ਨੌਜਵਾਨ ਬੱਚੇ ਦੀ, ਕਿਸਾਨ ਦੀ ਅੰਦੋਲਨ ਦੇ ਵਿੱਚ ਡੈਥ ਹੋਈ ਹੈ, ਤਾਂ ਉਹਦੇ ਖਿਲਾਫ਼ ਜਿਹੜੇ ਲੋਕ ਜ਼ਿੰਮੇਵਾਰ ਹੈ, ਚਾਹੇ ਉਹ SP ਜੀਂਦ ਦੀ ਗੱਲ ਹੈ ਅਤੇ ਚਾਹੇ ਗ੍ਰਹਿ ਮੰਤਰੀ ਹਰਿਆਣਾ ਦੀ ਗੱਲ, ਉਹਨਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ, ਇਹੀ ਸਾਡੀ ਮੰਗ ਹੈ। ਉਹਦੇ ਗੱਲ ਕਿ ਅਸੀਂ ਅੱਜ ਧਰਨਾ ਲਾਇਆ, ਔਰ ਮੈਂ ਸਮਝਦਾ ਕਿ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਕਿ ਪੰਜਾਬ ਸਰਕਾਰ ਨੂੰ ਪਰਚਾ ਕਰਨ ਦੇ ਵਿੱਚ ਦਿੱਕਤ ਆਉਣੀ ਚਾਹੀਦੀ ਹੈ। ਆਪਾਂ ਸਾਰੇ ਪੰਜਾਬ ਦਾ ਇਤਿਹਾਸ ਜਾਣਦੇ ਹਾਂ, ਆਪਾਂ ਸਾਰੇ ਪੰਜਾਬ ਨੂੰ ਸਮਝਦੇ ਹਾਂ, ਆਪਾਂ ਨੂੰ ਇਹ ਵੀ ਪਤਾ ਕਿ ਕਿਸ ਤਰੀਕੇ ਨਾਲ ਪੰਜਾਬ 'ਚ ਪਹਿਲਾਂ ਵੀ ਕਿਸਾਨੀ ਮੋਰਚਾ ਲੱਗਿਆ ਸੀ ਅਤੇ ਕਿਸ ਤਰ੍ਹਾਂ ਉਸ ਵੇਲੇ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕਿਸਾਨਾਂ ਦੇ ਉਸ ਸੰਘਰਸ਼ ਦੇ ਵਿੱਚ ਸਹਿਯੋਗ ਕੀਤਾ ਸੀ। ਔਰ ਮੈਂ ਇਹ ਸਮਝਦਾ ਕਿ ਅੱਜ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਇਸ ਪਰਚਾ ਦਰਜ ਕਰਨ ਦੇ ਵਿੱਚ ਮੂਹਰੇ ਹੋ ਕੇ ਸਹਿਮਤੀ ਕਰਨੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕਾਂ ਨੇ ਕੰਮ ਕੀਤਾ ਉਹਨਾਂ ਨੂੰ ਅਕਲ ਆ ਸਕੇ। ਕਿਸ ਤਰ੍ਹਾਂ ਜਦੋਂ ਕਿ ਹਰਿਆਣਾ ਸਰਕਾਰ ਵੱਲੋਂ ਅੰਨੇਵਾਜ਼ ਗੋਲੀਆਂ ਚਲਾਈਆਂ ਜਾਂਦੀਆਂ, ਅਤਰੂ ਕਹਿੰਦੇ ਗੋਲੇ ਸੁੱਟੇ ਜਾਂਦੇ ਨੇ ਉੱਥੇ, ਕਿ ਜਿਸ ਤਰ੍ਹਾਂ ਕਿਸੇ ਦੁਸ਼ਮਣ ਦੇ ਉੱਤੇ ਅਟੈਕ ਕੀਤਾ ਜਾਂਦਾ, ਇਹ ਤਾਂ ਬਹਿਰਮ, ਇਹ ਤੋਂ ਪਤਾ ਲੱਗਦਾ ਕਿੰਨੇ ਬਹਿਰਮ, ਮਤਲਬ ਕਿੰਨੀ ਬਹਿਰਮੀ ਹੈ, ਕਿਹੋ ਜਿਹਾ ਉਹਨਾਂ ਦੇ ਮਨ ਦੇ ਵਿੱਚ ਸੋਚ ਹੋਊਗੀ ਕਿ ਉਹ ਅੱਜ ਜਿਹੜਾ ਕਿਸਾਨ ਇਸ ਦੇਸ਼ ਦਾ ਅੰਨਦਾਤਾ ਹੈ, ਜਿਸ ਕਿਸਾਨ ਨੇ ਇਸ ਦੇਸ਼ ਦੀ ਆਰਥਿਕਤਾ ਦੇ ਵਿੱਚ ਵੱਡੇ ਪੱਧਰ ਦਾ ਯੋਗਦਾਨ ਪਾਇਆ, ਜਿਸ ਕਿਸਾਨ ਦਾ, ਛੋਟੇ ਕਿਸਾਨ ਦਾ ਕਰਜ਼ਾ ਮਾਫ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਪਾਰਟੀ ਦੀ ਸਰਕਾਰ ਨੇ ਕੀਤਾ ਸੀ, ਅਤੇ ਇਹ BJP ਦੀ ਸਰਕਾਰ ਬੜੇ ਉਦਯੋਗਪਤੀਆਂ ਦਾ ਕਰਜ਼ਾ ਮਾਫ ਕਰਦੀ ਹੈ ਬੜੇ ਬੜੇ, ਅਤੇ ਕਿਸਾਨ ਦੇ ਜਦੋਂ MSP ਦੀ ਗੱਲ ਆਉਂਦੀ ਹੈ ਉਸ ਦੇ ਉੱਪਰ ਇਹਨਾਂ ਨੂੰ ਆਰਥਿਕਤਾ ਯਾਦ ਆ ਜਾਂਦੀ ਹੈ, ਤਾਂ ਇਸ ਤੋਂ ਇਹਨਾਂ ਦੀ ਸੋਚ ਪਤਾ ਲੱਗਦੀ। ਤੁਸੀਂ ਵੀ ਅੱਜ SSP ਸੰਗਰੂਰ ਨਾਲ ਗੱਲ ਕੀਤੀ ਕਿ ਉਮੀਦ ਨਹੀਂ, ਉਹਨਾਂ ਮੈਂ ਆਪਣੇ ਵੱਲੋਂ, ਅਸੀਂ ਸਾਰੇ ਰਾਜਾ ਜੀ ਨੇ ਵੀ ਕੀਤੀ ਹੈ, ਮੈਂ ਵੀ ਕੀਤੀ ਹੈ, ਔਰ ਅਸੀਂ ਸਾਰੇ ਲੋਕ ਜਿਹੜੀ ਗੱਲ ਲੈ ਕੇ ਆਏ ਹਾਂ ਉਹਦੀ ਕੰਪਲੇਂਟ ਵੀ ਦਿੱਤੀ ਹੈ। ਉਹਨਾਂ ਨੇ ਮੈਨੂੰ ਇਹ ਗੱਲ ਦਾ ਵਿਸ਼ਵਾਸ ਦਿੱਤਾ ਦੈਟ ਹੀ ਵਿਲ ਟਾਕ ਟੂ DGP ਐਂਡ ਹੀ ਵਿਲ ਟਾਕ ਟੂ ਚੀਫ ਮਿਨਿਸਟਰ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਹਾਇਰ ਅਪਸ ਨਾਲ ਗੱਲ ਕਰੂੰਗਾ ਤਾਂ ਕਿ ਉਹ ਪਰਚਾ ਹੋ ਸਕੇ। ਠੀਕ ਹੈ।